ਜੇ ਆਪਾਂ ਪ੍ਰੈਜ਼ੈਂਟ ਸਿਚੁਏਸ਼ਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਮੌਸਮ ਦੇ ਵਿੱਚ ਕੁਛ ਬਦਲਾਅ ਨਜ਼ਰ ਆ ਰਿਹਾ ਹੈ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਕਾਫੀ ਟੈਂਪਰੇਚਰਸ ਵੱਧ ਗਏ ਸੀਗੇ ਪਿੱਛੇ ਜਦੋਂ ਅਕਤੂਬਰ ਦਾ ਸਟਾਰਟ ਹੋਇਆ ਤਾਂ, ਬਟ ਉਸ ਤੋਂ ਬਾਅਦ ਸਾਡੇ ਕੋਲ 9-10 ਨੂੰ ਇੱਕ ਰੇਨਫਾਲ ਈਵੈਂਟ ਹੋਇਆ, ਹੁਣ ਫਿਰ ਜਿਹੜਾ 15-16-17 ਨੂੰ ਜਿਹੜਾ ਰੇਨਫਾਲ ਈਵੈਂਟ ਹੋਇਆ। ਸੋ ਇਹ ਦੋ ਰੇਨਫਾਲ ਈਵੈਂਟਸ ਨੇ ਜਿਹੜੇ ਕਿ ਵੈਸਟਰਨ ਡਿਸਟਰਬੈਂਸ ਦੇ ਇਨਫਲੂਐਂਸ ਦੇ ਅੰਡਰ ਹੋਏ ਨੇ, ਜਿਨ੍ਹਾਂ ਕਰਕੇ ਕਿ ਜਿਹੜੀ ਇਹ ਬਾਰਿਸ਼ ਰਿਕਾਰਡ ਹੋਈ ਹੈ। ਔਰ ਇਹਦੇ ਨਾਲ ਇੱਕਦਮ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਕਿ ਟੈਂਪਰੇਚਰਸ ਕਾਫੀ ਫਾਲ ਹੋਏ ਹੈ। ਜੇ ਅਸੀਂ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ 25 ਸਾਲ ਦਾ ਜਿਹੜਾ ਰਿਕਾਰਡ ਉਹ ਬ੍ਰੇਕ ਹੋਇਆ, ਕਿਉਂਕਿ 98 ਤੋਂ ਬਾਅਦ ਇਸ ਵਾਰੀ ਜਿਹੜਾ ਟੈਂਪਰੇਚਰ ਆ ਉਹ 24 ਜਿਹੜਾ ਦਿਨ ਦਾ ਤਾਪਮਾਨ ਰਿਕਾਰਡ ਹੋਇਆ, ਜਿਹੜਾ ਕਿ ਨੋਰਮਲ ਨਾਲੋਂ 6-7 ਡਿਗਰੀ ਇਹ ਘੱਟ ਹੈ। ਸੋ ਇਸ ਫਾਲ ਦੇ ਨਾਲ ਹੀ ਜਿਵੇਂ ਪਹਾੜਾਂ ਦੇ ਵਿੱਚ ਵੀ ਬਰਫ਼ਬਾਰੀ ਹੋਈ ਹੈ, ਕਈ ਜਗ੍ਹਾ 'ਤੇ ਗੜੇਮਾਰੀ ਵੀ ਪੰਜਾਬ ਦੇ ਵਿੱਚ ਹੋਈ ਹੈ, ਜਿਹਦੇ ਨਾਲ ਕਿ ਟੈਂਪਰੇਚਰ ਦੇ ਵਿੱਚ ਇਹ ਇੰਨਾ ਫਾਲ ਹੋਇਆ, ਅਤੇ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਇਸ ਵਾਰੀ ਸਰਦੀ ਦਾ ਆਗਮਨ ਹੈ ਉਹ ਥੋੜ੍ਹਾ ਜਲਦੀ ਹੋ ਜਾਏਗਾ। ਜੀ ਮੈਮ, ਕਿਸਾਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਰਾਹਤ ਹੈ, ਕਿਉਂਕਿ ਬਾਰਿਸ਼ ਕਾਰਨ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ? ਹਾਂਜੀ, ਜਿਸ ਤਰ੍ਹਾਂ ਹੁਣ ਝੋਨੇ ਦੀ ਫਸਲ ਪੂਰੀ ਤਰ੍ਹਾਂ ਪੱਕ ਚੁੱਕੀ ਹੈਗੀ ਹੈ, ਔਰ ਕਈ ਜਗ੍ਹਾ 'ਤੇ ਤਾਂ ਮੰਡੀਆਂ ਦੇ ਵਿੱਚ ਵੀ ਫਸਲ ਪਹੁੰਚ ਚੁੱਕੀ ਹੈ, ਔਰ ਜਿੱਥੇ ਕਿਤੇ ਹਲੇ ਫਸਲ ਖੜ੍ਹੀ ਹੈ ਜਾਂ ਜਿਵੇਂ ਹਲੇ ਬਾਸਮਤੀ ਦੀ ਵੀ ਵਾਢੀ ਸ਼ੁਰੂ ਹੋਣੀ ਹੈ, ਤਾਂ ਉੱਥੇ ਜਿਹੜਾ ਜ਼ਰੂਰ ਇਸ ਜਿਹੜਾ ਬਾਰਿਸ਼ ਉਹਦਾ ਨੁਕਸਾਨ ਹੋਇਆ, ਜਿੱਥੇ ਗੜੇਮਾਰੀ ਹੋਈ ਹੈ ਉੱਥੇ ਵੀ ਮਤਲਬ ਝੋਨੇ ਦਾ ਕਾਫੀ ਨੁਕਸਾਨ ਹੋਇਆ, ਖੇਤਾਂ ਦੇ ਵਿੱਚ ਵੀ ਪਾਣੀ ਖੜ੍ਹਾ ਹੈ। ਸੋ ਕਿਸਾਨ ਵੀਰਾਂ ਲਈ ਬਸ ਹੁਣ ਇਹ ਰਾਹਤ ਦੀ ਖਬਰ ਜ਼ਰੂਰ ਹੈਗੀ ਹੈ ਕਿ ਜਿਹੜਾ 18 ਤੋਂ ਬਾਅਦ ਮੌਸਮ ਹੈ ਉਹ ਕਾਫੀ ਹੱਦ ਤੱਕ ਸਾਫ਼ ਹੋਣ ਦੀ ਸੰਭਾਵਨਾ ਹੈ ਕਿ, ਔਰ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਹੁਣ 18 ਤੋਂ ਬਾਅਦ ਸਾਡੇ ਕੋਲ 10 ਹਫ਼ਤੇ ਹੋਣਗੇ ਕਿ ਜਦੋਂ ਟੈਂਪਰੇਚਰਸ ਜਿਹੜੇ ਨੇ ਗ੍ਰੈਜੂਅਲੀ ਰਾਈਜ਼ ਵੀ ਹੋਣਗੇ ਅਤੇ ਮੌਸਮ ਸਾਫ਼ ਹੋਏਗਾ, ਧੁੱਪਾਂ ਨਿਕਲਣਗੀਆਂ। ਸੋ ਜਿਹੜੀ ਫਸਲ ਹਲੇ ਜਿਹੜੀ ਆਪਣੀ ਕਹਿੰਦੇ ਆ ਕਿ ਖੇਤ ਦੇ ਵਿੱਚ ਖੜ੍ਹੀ ਹੈ ਉਹਨੂੰ ਕੁਛ ਹੱਦ ਤੱਕ ਆਪਾਂ ਰਿਕਵਰ ਕਰ ਸਕਦੇ ਹਾਂ, ਬਾਕੀ ਜਿਸ ਤਰ੍ਹਾਂ ਕਿਤੇ ਵੀ ਹੋਰ ਆਪਾਂ ਨੂੰ ਲੱਗ ਰਿਹਾ ਹੈ ਕਿ ਪਾਣੀ ਖੜ੍ਹਾ ਆ ਉਹਨੂੰ ਪਾਣੀ ਨੂੰ ਜ਼ਰੂਰ ਬਾਹਰ ਕੱਢਣ ਦੀ ਜੋ ਵੀ ਮਤਲਬ ਤਿਆਰੀ ਕੀਤੀ ਜਾਵੇ, ਜਿਸ ਤਰ੍ਹਾਂ ਵੀ ਕਈ ਮੰਡੀਆਂ ਦੇ ਵਿੱਚ ਵੀ ਪਾਣੀ ਖੜ੍ਹਾ, ਖੇਤਾਂ ਦੇ ਵਿੱਚ ਵੀ ਪਾਣੀ ਖੜ੍ਹਾ, ਉੱਥੇ ਉਹ ਪਾਣੀ ਦੀ ਜ਼ਰੂਰ ਨਿਕਾਸੀ ਕੀਤੀ ਜਾਵੇ ਤਾਂ ਕਿ ਜਿਹੜਾ ਹੋਰ ਫਸਲ ਨੂੰ ਨੁਕਸਾਨ ਆ ਉਹਨੂੰ ਹੋਣ ਤੋਂ ਬਚਾਇਆ ਜਾ ਸਕੇ। ਹਾਂਜੀ ਬਿਲਕੁਲ, ਜਿਸ ਤਰ੍ਹਾਂ ਹੁਣ ਪਰਾਲੀ ਨੂੰ ਜਦੋਂ ਅੱਗ ਲਗਾਈ ਜਾਂਦੀ ਹੈ ਜਾਂ ਜਿਵੇਂ ਪਟਾਕੇ ਚਲਾਏ ਜਾਂਦੇ ਆ ਜਿਵੇਂ ਹੁਣ ਸੀਜ਼ਨ ਆ ਰਿਹਾ, ਤਾਂ ਉਹਦੇ ਨਾਲ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਪੂਅਰ ਹੋ ਜਾਂਦਾ, ਕਈ ਵਾਰ 300 ਤੋਂ 400 ਤੱਕ ਵੀ ਇਹ ਪਹੁੰਚ ਜਾਂਦਾ। ਪਰ ਜਿਸ ਤਰ੍ਹਾਂ ਕਿ ਹੁਣ ਲਗਾਤਾਰ 2 ਈਵੈਂਟ ਆਪਾਂ ਦੇਖੇ ਆ ਹੋਏ ਆ, ਇਹਦੇ ਨਾਲ ਜਿਹੜਾ ਵਾਤਾਵਰਨ ਉਹਦੇ ਵਿੱਚ ਵੀ ਕਾਫੀ ਸੁਧਾਰ ਹੋਇਆ, ਕਿਉਂਕਿ ਜਿਹੜੀ ਵੀ ਇਹ ਲੇਅਰ ਇੱਕ ਬਣ ਜਾਂਦੀ ਹੈ ਜਦੋਂ ਬਾਰਿਸ਼ ਹੁੰਦੀ ਹੈ ਤਾਂ ਸਾਰੀਆਂ ਚੀਜ਼ਾਂ ਸੈਟਲ ਡਾਊਨ ਹੋ ਜਾਂਦੀਆਂ, ਜਿਹਦੇ ਨਾਲ ਕਿ ਜਿਹੜੀ ਉਹ ਗਹਿਰ ਚੜ੍ਹੀ ਹੁੰਦੀ ਹੈ ਉਹਦੇ 'ਚ ਜਿਹੜੇ ਪਾਰਟੀਕਲਸ ਨੇ ਉਹਨਾਂ ਨਾਲ ਬਾਰਿਸ਼ ਪੈਣ ਨਾਲ ਉਹ ਧਰਤੀ 'ਤੇ ਬਹਿ ਜਾਂਦੇ ਹੈ, ਫਿਰ ਧਰਤੀ ਵੀ ਗਿੱਲੀ ਹੋਣ ਕਰਕੇ ਉਹਦਾ ਮਿੱਟੀ ਨਹੀਂ ਇੰਨੀ ਉੱਡਦੀ, ਜਿਹਦੇ ਨਾਲ ਕਿ ਮੌਸਮ ਸਾਨੂੰ ਸਾਫ਼ ਲੱਗਦਾ। ਸੋ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਵੀ ਡੈਫੀਨੇਟਲੀ ਕਾਫੀ ਜਿਹੜਾ ਇੰਪਰੂਵਮੈਂਟ ਹੋਈ ਹੈ ਔਰ ਲੋਕਾਂ ਨੂੰ ਸਾਹ ਲੈਣਾ ਵੀ ਸੌਖਾ ਹੋ ਗਿਆ। 25 ਸਾਲ ਦਾ ਆਪਾਂ ਰਿਕਾਰਡ ਕਹਿ ਸਕਦੇ ਹਾਂ ਕਿ ਬ੍ਰੇਕ ਹੋਇਆ, ਕਿਉਂਕਿ 98 ਤੋਂ ਬਾਅਦ ਸਾਨੂੰ ਇਸ ਵਾਰੀ 2023 ਦੇ ਵਿੱਚ ਜਿਹੜਾ ਟੈਂਪਰੇਚਰ ਇੰਨਾ ਫਾਲ ਹੋਇਆ, ਔਰ ਰੇਨਫਾਲ ਵੀ ਅਕਤੂਬਰ ਦੇ ਵਿੱਚ ਰਿਕਾਰਡ ਹੋਈ ਹੈ, ਨਹੀਂ ਅਦਰਵਾਈਜ਼ ਪਿਛਲੇ ਕਈ ਸਾਲਾਂ ਦੇ ਵਿੱਚ ਅਕਤੂਬਰ ਬਿਲਕੁਲ ਸੁੱਕਾ ਲੰਘਿਆ। ਸੋ ਇਸ ਵਾਰੀ ਇਹ ਚੀਜ਼ ਇੱਕ ਪੋਜ਼ਿਟਿਵ ਰਹੀ ਹੈ ਕਿ ਸਾਨੂੰ ਜਿਹੜੀ ਸਮੋਗ ਵਰਗੀ ਸਥਿਤੀ ਹੈ ਉਹਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ।